ਹਫਤਾ ਦੀ ਕੁੜੀਆਂ ਬਾਰੇ ਆ ਕਿ ਮੋਸਟਲੀ ਜਿੰਨਾਂ ਦੇ ਰਿਲੇਟ ਹੁੰਦੀ ਹੋਗੀ ਲੱਗ ਜਾਣਾ ਪਤਾ ਕਿ ਬੜੀ ਬੇਫਿਕਰ ਸੀ ਕਿ ਬੜੀ ਬੇਫਿਕਰ ਸੀ ਜੋ ਫਿਕਰਾਂ ਦੇ ਵਿੱਚ ਉਲਝ ਗਈ ਹੈ ਬੱਚਿਆਂ ਵਰਗੀ ਸੀ ਝਟ ਪਟ ਹੀ ਸਿਆਣਿਆਂ ਵਾਂਗੂ ਸੁਲਝ ਗਈ ਹੈ ਕਿ ਬੜੀ ਬੇਫਿਕਰ ਸੀ ਜੋ ਫਿਕਰਾਂ ਦੇ ਵਿੱਚ ਉਲਝ ਗਈ ਹੈ ਬੱਚਿਆਂ ਵਰਗੀ ਸੀ ਸਿਆਣਿਆਂ ਵਾਂਗੂ ਸੁਲਝ ਗਈ ਹੈ ਮੈਂ ਜਾਣਦਾ ਉਹਦੇ ਨਿੱਕੇ ਨਿੱਕੇ ਸੁਪਨੇ ਮੈਨੂੰ ਦੱਸਦੀ ਰਹਿੰਦੀ ਸੀ ਕਿ ਮੈਂ ਜਾਣਦਾ ਉਹਦੇ ਨਿੱਕੇ ਨਿੱਕੇ ਸੁਪਨੇ ਮੈਨੂੰ ਦੱਸਦੀ ਰਹਿੰਦੀ ਸੀ ਬੜੀ ਰੌਣਕੀ ਸੀ ਹਰ ਵੇਲੇ ਹੀ ਹੱਸਦੀ ਰਹਿੰਦੀ ਸੀ ਕਿ ਬੜੀ ਰੌਣਕੀ ਸੀ ਹਰ ਵੇਲੇ ਹੀ ਹੱਸਦੀ ਰਹਿੰਦੀ ਸੀ ਮੈਨੂੰ ਯਾਦ ਆ ਕਿ ਉਹਦਾ ਖ਼واب ਸੀ ਕਿ ਅਜੇ ਹੋਰ ਪੜਨਾ ਮੈਂ ਮੈਨੂੰ ਯਾਦ ਹੈ ਕਿ ਅਜੇ ਉਹਦਾ ਖ਼واب ਸੀ ਕਿ ਅਜੇ ਹੋਰ ਪੜਨਾ ਮੈਂ ਫਿਰ ਕਾਮਜਾਬ ਹੋ ਕੇ ਬੇਬੇ ਬਾਪੂ ਦੇ ਮੂਹਰੇ ਖੜਨਾ ਮੈਂ ਫਿਰ ਕਾਮਜਾਬ ਹੋ ਕੇ ਬੇਬੇ ਬਾਪੂ ਦੇ ਮੂਹਰੇ ਖੜਨਾ ਮੈਂ ਫਿਰ ਇੱਕ ਦਿਨ ਆਇਆ ਕਿ ਉਹਦੀ ਅੱਖੋਂ ਬੜੇ ਹੰਝੂ ਡੁੱਲੇ ਸੀ ਕਿ ਫਿਰ ਇੱਕ ਦਿਨ ਆਇਆ ਕਿ ਉਹਦੀ ਅੱਖੋਂ ਬੜੇ ਹੰਝੂ ਡੁੱਲੇ ਸੀ ਦੁਨੀਆਦਾਰੀ ਤੇ ਮਾਂ ਬਾਪ ਦੀ ਖੁਸ਼ੀ ਲਈ ਉਹਨੇ ਆਪਣੇ ਸਾਰੇ ਚਾਈ ਭੁੱਲੇ ਸੀ ਕਿ ਦੁਨੀਆਦਾਰੀ ਤੇ ਮਾਂ ਬਾਪ ਦੀ ਖੁਸ਼ੀ ਲਈ ਉਹਨੇ ਆਪਣੇ ਸਾਰੇ ਚਾਈ ਭੁੱਲੇ ਸੀ ਕਿ ਰੱਬਾ ਇੱਕ ਸ਼ਿਕਵਾ ਤੇਰੇ ਨਾਲ ਆ ਮੇਰਾ ਦੱਸ ਇਨ੍ਹਾਂ ਕੁੜੀਆਂ ਨੇ ਤੇਰਾ ਕੀ ਮਾੜਾ ਕੀਤਾ ਏ ਜੋ ਤੂੰ ਇਨ੍ਹਾਂ ਨੂੰ ਇਨ੍ਹਾਂ ਦੀ ਜ਼ਿੰਦਗੀ ਜਿਉਣ ਦਾ ਮੌਕਾ ਵੀ ਨਾ ਦਿਤਾਏ ਕਿ ਕਿਸੇ ایسی ਕਿ ਐਸੀ ਕਿਹੜੀ ਜ਼ਿੰਮੇਵਾਰੀ ਪੈ ਜਾਂਦੀ ਏ ਚਾਰ ਲਾਵਾਂ ਤੋਂ ਬਾਅਦ ਕਿ ਐਸੀ ਕਿਹੜੀ ਜ਼ਿੰਮੇਵਾਰੀ ਪੈ ਜਾਂਦੀ ਏ ਚਾਰ ਲਾਵਾਂ ਤੋਂ ਬਾਅਦ ਜੋ ਇੱਕ ਬੇਫਿਕਰ ਜੀ ਕੁੜੀ ਬਣ ਜਾਂਦੀ ਐਨੀ ਸਿਆਣੀਆਂ ਇਹ ਇੱਥੇ ਕਿਸੇ ਇੱਕ ਦੀ ਨਹੀਂ ਰਾਜਣਾ ਇਹ ਇੱਥੇ ਹਰ ਇੱਕ ਔਰਤ ਦੀ ਕਹਾਣੀਆਂ ਇਹ ਇੱਥੇ ਹਰ ਇੱਕ ਔਰਤ ਦੀ ਕਹਾਣੀਆਂ ਕੀ ਬਾਤ ਹੈ ਬਹੁਤ ਹੰਦਾ ਬਹੁਤ ਹਾਲਾ ਪੜ੍ਹਦੇ ਹੋ ਜਨਾਬ ਖਾਨ ਸਾਹਿਬ ਖੁੱਲੇ ਦਿਲ ਦੇ ਹੋਏ ਪਈਆਂ ਅੱਜ ਮਜਬੂਰੀ ਹੈ ਕਿ ਤੂੰ ਇਹ ਨਾ ਸੋਚੀ ਕਮਲਿਏ ਕਿੱਪੋ ਲਗਿਆ ਤੈਨੂੰ ਤੂੰ ਇਹ ਨਾ ਸੋਚੀ ਕਮਲਿਏ ਕਿ ਤੈਨੂੰ ਭੁੱਲ ਗਿਆ ਅੱਜ ਵੀ ਯਾਦ ਕਰਦਾ ਹਰ ਸਾਹ ਦੇ ਨਾਲ ਤੇਰੇ ਜਾਣ ਤੋਂ ਬਾਅਦ ਇੱਕ ਅਜੀਬ ਜਿਹਾ ਰਿਸ਼ਤਾ ਬਣ ਗਿਆ ਮੇਰਾ ਤੇਰੇ ਪਿੰਡ ਵੱਲ ਨੂੰ ਜਾਂਦੇ ਰਾਹ ਦੇ ਨਾਲ ਕਿ ਤੇਰੇ ਜਾਣ ਤੋਂ ਬਾਅਦ ਇੱਕ ਅਜੀਬ ਜਿਹਾ ਰਿਸ਼ਤਾ ਬਣ ਗਿਆ ਮੇਰਾ ਤੇਰੇ ਪਿੰਡ ਵੱਲ ਜਾਂਦੇ ਰਾਹ ਦੇ ਨਾਲ ਤੇਰੀ ਯਾਦ ਤਾਂ ਸਾਨੂੰ ਰੋਜ਼ ਆਉਂਦੀ ਆ ਕਿ ਤੇਰੀ ਯਾਦ ਤਾਂ ਸਾਨੂੰ ਰੋਜ਼ ਆਉਂਦੀ ਆ ਤੂੰ ਵੀ ਕਿਤੇ ਨਾ ਕਿਤੇ ਜ਼ਿਕਰ ਤਾਂ ਕਰਦੀ ਹੋਵੇਂਗੀ ਕਿਹੜੇ ਹਾਲ ਚ ਹਾਉ ਮੇਰੇ ਬਿਨ ਚੱਲ ਬਹੁਤਾ ਨਹੀਂ ਥੋੜਾ ਬਹੁਤਾ ਫਿਕਰ ਤਾਂ ਕਰਦੀ ਹੋਵੇਂਗੀ ਕਿ ਇਹ ਤਾਂ ਸੱਚ ਆ ਜਿਉਣਾ ਤੇਰੇ ਤੋਂ ਸਿੱਖਿਆ ਸੀ ਕਿ ਇਹ ਤਾਂ ਸੱਚ ਆ ਕਿ ਜਿਉਣਾ ਤੇਰੇ ਤੋਂ ਸਿੱਖਿਆ ਸੀ ਪਰ ਇਹ ਨਹੀਂ ਸੀ ਪਤਾ ਕਿ ਮੌਤ ਦਾ ਅਹਿਸਾਸ ਵੀ ਤੂੰ ਹੀ ਕਰਾਏਂਗੀ ਸੱਚ ਕਹਿਣਾ ਜੇ ਪਤਾ ਹੁੰਦਾ ਨਾ ਪਿੱਛੇ ਮੁੜ ਜਾਂਦਾ ਸੱਚ ਕਹਿਣਾ ਕਿ ਜੇ ਪਤਾ ਹੁੰਦਾ ਤਾਂ ਪਿੱਛੇ ਮੁੜ ਜਾਂਦਾ ਕਿ ਤੂੰ ਵੀ ਇੱਕ ਦਿਨ ਬੇਗਾਨੀ ਹੋ ਜਾਏਗੀ ਕਿ ਤੂੰ ਵੀ ਇੱਕ ਦਿਨ ਬੇਗਾਨੀ ਹੋ ਜਾਏਗੀ ਕੀ ਬਾਤ ਹੈ ਬਹੁਤ ਧੰਨਵਾਦ ਜੀ ਬਿਲਕੁਲ ਰਾਜਨ